हाँ जी, सत श्रीकाल जी सारे नूं। वधिया फार्म यूट्यूब चैनल ते तुहाडा स्वागत है जी। किसान वीरो, अज दे जिहड़ी आपां वीडियो बना रहे हां, पिंड कठियाला तहसील डेरा बाबा नानक ते जिला गुरदासपुर, पहली बारी आपां इस घर दे विच तुहानूं वीडियो दिखाउणी है। ते अज दी वीडियो दे विच तुहानूं तीन मज्जां ते इक झोटा वी तुहानूं दिखावांगे। ते आओ हुण गल्लबात वीर जी हुणां नाल करदे हां ते पुछदे हां सारी डिटेल। तो वीडियो में शुरू करने तो पहले जिहड़े वीरां ने चैनल हाले तक सबसक्राइब नहीं किया, चैनल सबसक्राइब जरूर कर देन, वीडियो में लाइक तो शेयर जरूर कर देन। हाँ जी वीर जी, सत श्री अकाल जी। सारे यूट्यूब वीरां सत श्री अकाल प्यार भरी जी। तो वीर जी नाम दस दे करी अपना। नाम मेरा उत्तम सिंह जी, सन ऑफ सरदार गुरदेव सिंह व्यापारी, ठीक कठियाला नज़दीक डेरा बाबा नानक तो फतेहगढ़ चूड़िया रोड से अड्डा तलवंडी रामा कठियाला पिंड जिला अपना गुरदासपुर जी। ठीक है जी, लागे फतेहगढ़ चूड़िया पै जांदा है ना, फतेहगढ़ चूड़िया लागे 10 किलोमीटर जी। ठीक है, ते फोन नंबर वीर जी बोल दियो जी। फोन नंबर अपना है 98554 हां जी 76701। ठीक है, एक नंबर और जे 98142 हां जी 56054। ठीक है, ते किन्ना क चिर हो गया वीर जी काम करदे ने? काम करदे ने फादर जी, साड्यां दी जिहड़ी उम्र आ ओह लगभग 70 साल दे लागे हो गई आ। हां जी, ते करीब उहनां नूं 58 साल काम करदे आ चले आ, मतलब 12-13 साल दी उम्र दे सी जदों दे काम च पए ने जी। अच्छा अच्छा, हां जी हां जी। ठीक है, मतलब पीढ़ियां दा काम है कि मतलब पहलां फादर साहब करदे सी हुण तुसीं आप करदे जी। फिर अजे भी फादर साहब नाल वी डंगर लैंदे आ। ठीक ठीक है, बाकी बोर्ड भी आपां लाया हैना नंबर इत्थे भी, एक बोर्ड नाल इक होर लगा उधार दा भाड़ा, इहदा की हिसाब जी? काफी वड्डा बोर्ड जिहड़ा इत्थे लाया वा, इहदे बारे पुछदे। हां जी वीर जी, इहदा की लाउंदा कारण जी? इहदा लाउंदा इह कारण जी वी अजकल जदों वी माल विकदा आ, हां जी, ते जदों खरीददार आउंदा आ, हां जी, पहलां तों ज्यादा व्यवहार दा बहुत साफ आ, हां जी, ते जदों माल चलो लै जांदा, क्योंकि अजकल कई वार सौदे जबानां दे सिर ते वी चलदे जी, हां जी हां जी, पर जदों वी माल ओह अपने किले ते लै जांदा आ, हां जी, ते जदों अजकल पैसे पुछण चाहीदे ने, हां जी, ते कई बहुते वीर ते इहो कहणगे वी जिहनां दा व्यवहार माड़ा आ, जिहनां दा ठीक आ ओह नहीं मैं कहणगे, क्योंकि सारे वीर इक्को जिहे नहीं हुंदे, हां जी, जिहनां दा व्यवहार माड़ा ओह इहो कोई कहणगे जे दुध थोड़ा दिंदी हो, ये पठे घट खांदी हो, कोई ना कोई उन्होंने बहाना चाहिए एक पैसे रखने का या पैसे लेट कर। हाँ जी, हाँ जी। जिन्हों के व्यवहार सही है उन्होंने ये गल कहनी नहीं कि डंगर माड़ा पै चंगा पै जी। हाँ, उन्होंने कहना लो जी ताड़ी बहुत मेहरबानी भी तुम्हें एक महीना या दो महीने टाइम लगाया। हाँ जी, हाँ जी। जिन्हों के व्यवहार माड़े ने उन्होंने चंगे व्यापारियों के व्यवहार जेड़े वो मारते ने। हाँ जी। इस करके अजकल बहुते सारे जेड़े व्यापारी ने उधार नहीं करते। हाँ जी, हाँ जी। ते इस करके चलो नगदा च फायदा, नगद माल खरीदो ते नगदी बेचो। हाँ जी, हाँ जी, कहने। ठीक है, बाकी जेड़ा अपना डंगर आ ਉਹ ਗਾਹਕਾਂ ਨੂੰ ਇਹ ਕਹਿੰਦੇ ਜਦੋਂ ਤੁਸੀਂ ਇਹਨੂੰ ਖਰੀਦਣਾ ਆਪਣੀ ਪੂਰੀ ਤਸੱਲੀ ਕਰੋ, ਤਸੱਲੀ ਕਰਕੇ ਫਿਰ ਖੜੋ। ਠੀਕ ਹੈ, ਚਲੋ ਫਿਰ ਕਰੀਏ ਸ਼ੁਰੂ। ਸ਼ੁਰੂਆਤ ਆਪਾਂ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਝੋਟੀ, ਸੋਹਣੀ ਝੋਟੀ ਬੰਨੀ ਹੈ ਆਦੇ ਸਾਡੇ ਥਾਣੇ ਦੇ, ਕਰੀ ਤੁਹਾਨੂੰ ਲੱਗ ਕੇ ਤਾਂ ਆਪਾਂ ਦਿਖਾ ਦਈ। ਕਿੰਨਵਾਂ ਸੂਆ ਵੀਰ ਜੀ? ਇਹ ਪਹਿਲਾ ਸੂਆ ਜੇ ਵੀਰ ਜੀ ਝੋਟੀ ਦਾ। ਹਾਂਜੀ, ਬਿਲਕੁਲ ਤਾਜ਼ੀ ਸੂਈ ਜੇ। ਹਾਂਜੀ, ਹੁਣ ਵੇਖੋ ਲੈ ਥਾਣ 2 ਇੰਚ ਜਾਂ 3 ਇੰਚ ਨੇ। ਹਾਂਜੀ, ਜਦੋਂ ਇਹਨੂੰ ਇਹ ਚਵਾਈ ਦਾ ਟਾਈਮ ਹੋਏਗਾ ਚੋਵਾਂਗੇ, ਇਹ ਮਾਲਵੇ ਦੀਆਂ ਮੱਝਾਂ ਵਾਂਗੂ ਥਾਣ ਪੂਰਾ ਫਲਾਵੇਗੀ। ਠੀਕ, ਅਤੇ ਘੱਟ ਤੋਂ ਘੱਟ ਵੀ 5-6 ਇੰਚ ਦਾ ਲੰਬਾ ਥਾਣ ਜਿਹੜਾ ਕਰੇਗੀ। ਠੀਕ, ਇਹਨੂੰ ਮੈਂ ਤੁਹਾਨੂੂੰ ਤੋਰ ਕੇ ਵਿਖਾਉਂਦਾ, ਥੋੜਾ ਜਿਹਾ ਸਿਰ ਖੁੱਲਾ ਆ, ਝੋਟੀ ਪਰੀ ਜੁੜੀ ਆ, ਹਾਂਜੀ ਕੱਢੇਗੀ। ਠੀਕ ਹੈ, ਇਸ ਟਾਈਮ ਇਹ ਥੱਲੇ 7-8 ਲੀਟਰ ਦੇ ਲਾਗੇ ਬੰਨੇ ਦੁੱਧ ਹੈ, 7-8 ਲੀਟਰ ਦੇ ਲਾਗੇ ਬੰਨੇ, ਬਾਕੀ ਲੋਹੀ ਮੱਝ ਆਪਾਂ ਦੇਖ ਸਕਦੇ ਜੀ। ਹਾਂ, ਕੱਲਾ ਕੱਲਾ ਹਵਾਨਾ ਇਹਦਾ, ਕਰੀ ਤੁਹਾਨੂੰ ਲੱਗ ਗਿਆ ਤਾਂ ਦਿਖਾ ਦਈਏ ਬਾਕੀ ਡਿਟੇਲ ਵੀ ਇਹਦੀ। ਆਪਾਂ ਵੀਰ ਤੋਂ ਪੁੱਛਦੇ ਬੱਚਾ ਕਿਹੜਾ ਵੀਰ ਜੀ ਇਹਦਾ? ਹਾਂ ਬੱਚਾ ਜਿਹਾ ਕੱਟੀ ਮਗਰ ਦੇ। ਅੱਛਾ, ਮਗਰ ਇਹਦੇ ਕੱਟੀ ਆ। ਠੀਕ ਹੈ ਵੀਰ ਜੀ, ਤੋਰ ਦਿਓ, ਤੁਹਾਡੇ ਅੰਦਰ ਨੂੰ ਥੋੜ੍ਹੀ ਲੰਮੀ ਤੋਰ ਦਿਓ, ਬਾਕੀ ਪਿੱਠ ਪੁੜੇ ਤਾਂ ਵੀ ਇੱਕ ਵਾਰੀ ਦੇਖ ਸਕਦੇ ਚੰਗੀ ਜ ਤੋਰ ਦਿਓ ਵੀਰ ਜੀ, ਥੋੜ੍ਹੀ ਹੋਰ ਤੋਰ ਦਿਓ। ਹਵਾਨਾ ਜਿਹੜਾ ਇੱਕ ਵਾਰੀ ਇਹਦਾ ਦੇਖ ਸਕਦੇ ਚੰਗੀ ਤਰ੍ਹਾਂ ਲੱਗ ਗਏ ਤਾਂ। ਠੀਕ ਹੈ ਵੀਰ ਜੀ, ਬੰਨ ਦਿਓ ਜੀ। ਥਣ ਵੀਰ ਜੀ ਨੇ ਕਹਿੰਦੇ ਕਿ ਚਵਾਈ ਦੇ ਟਾਈਮ 'ਤੇ ਜਿਹੜਾ ਥਣ ਚੰਗਾ ਤਿਆਰ ਕਰਦੀ ਹੈ। ਅਤੇ ਵੀਰ ਜੀ ਕਿੰਨਾ ਕੁ ਦੁੱਧ ਜਿਹੜਾ ਇਹ ਚਵਾ ਜੂਗੀ? ਦੁੱਧ ਇਸ ਟਾਈਮ ਜਿਹੜਾ ਜੀ ਉਹ 8 ਲੀਟਰ ਹੈਗਾ ਜੀ। ਹਾਂਜੀ, ਦੋ ਟਾਈਮ 'ਚੋਂ, ਬਾਕੀ ਅੱਜ ਕੱਲ੍ਹ ਜਿਹੜਾ ਝੂਠ ਮਾਰਨ ਜੋ ਮਰਜ਼ੀ ਮਰ ਜਾਵੇ, ਬਾਕੀ ਦੁੱਧ ਸੇਵਾ ਦਾ, ਸੇਵਾ ਕਰੋਗੇ ਦੁੱਧ 10 ਲੀਟਰ ਜਿਹੜਾ ਆਮ ਜਿਹੜਾ ਨਾਰਮਲ ਭਰੇਗੀ, ਨਾਰਮਲ ਚਵਾਈ ਜੀ, ਆਪਣੀ ਹਿੰਮਤ ਆ, ਅਤੇ ਜੇ ਜਾ ਕੇ ਭੁੱਖੀਆਂ ਧਿਆਈਆਂ ਬੰਨ ਛੱਡਣੀਆਂ ਤਾਂ ਫਿਰ ਦੁੱਧ ਤੁਹਾਨੂੰ ਪਤਾ ਕਿੱਥੋਂ ਚੋਦਣਾ। ਹਾਂਜੀ ਹਾਂਜੀ, ਬਾਕੀ ਪਿੱਠ ਪੁੜੇ ਤਾਂ ਵੀ ਆਪਾਂ ਦੇਖ ਸਕਦੇ ਚੰਗੀ ਸਾਂਭੀ ਹੈ ਕਿਸੇ ਵੀ। ਠੀਕ ਹੈ, ਆਪਣਾ ਦੋ ਟਾਈਮ ਦੀ ਚਵਾਈ ਕਰਕੇ ਤਸੱਲੀ ਕਰਕੇ ਫਿਰ ਗਾਹਕਾਂ ਨੇ ਆਪਣਾ ਮਾਲ ਕੱਢੋ ਜੀ। ਇਹਦਾ ਮੁੱਲ?
ਮੁੱਲੇ ਤਾਂ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਲੋਕੀ ਤਾਂ ਆਮ ਲੱਖ ਹੀ ਮੰਗ ਲੈਂਦੇ ਆ, ਅਸੀਂ ਲੱਖ ਨੀ ਮੰਗਦੇ, ਅਸੀਂ ਮਾਲ ਦਾ ਮੁੱਲ ਹੀ ਮੰਗਾਂਗੇ। ਅਸੀਂ 65,000 ਰੁਪਈਆ ਦਾ ਮੁੱਲ ਕਰਦੇ ਜੇ, ਬਾਕੀ ਆਪਣਾ ਗਾਹਕ ਦੀ ਜੋ ਮਰਜ਼ੀ ਆ ਕਰ ਦਾਂਗੇ। 65,000 ਚ ਕਿੰਨਾ ਕਮਾਂਤਾ ਨਾ ਹੋ ਜਾ ਫਿਰ ਵੀ ਮਾਲਦਾਰ, ਵੇਖੋ ਜੀ ਤੁਹਾਨੂੰ ਪਤਾ ਰੱਬ ਕੋਲ ਗਾਹਕੋਂ ਵੱਧ ਮੰਗੀ ਜਾਂਦੇ ਆ, ਬਾਕੀ ਗਾਹਕ ਦੀ ਜੋ ਤਸੱਲੀ ਆ, ਜੋ ਮਰਜ਼ੀ ਉਹਨੇ ਲਾਉਣਾ, ਕੋਈ ਨੀ ਘੱਟ ਵੀ ਕਰ ਲਾਂਗੇ। ਅੱਛਾ, ਕੋਈ ਨੀ, ਖੁੱਲੇ ਦੀ ਲਾਣਾ, ਕੋਈ ਪੈਸੇ ਲਾਵੇ, ਕੋਈ ਪਤਾ ਨੀ ਸੌਦਾ ਕਿੱਥੇ ਬਣ ਜਾਣਾ। ਕੋਈ ਗੱਲ ਨੀ, ਜੋ ਕਿਸੇ ਦੀ ਮਰਜ਼ੀ ਆ, ਕਿਉਂਕਿ ਅਸੀਂ ਤਾਂ ਮੁੱਲ ਕਰਨਾ, ਬਾਕੀ ਗਾਹਕ ਦੀ ਮਰਜ਼ੀ ਆ। ਆਹੋ ਇੱਕ ਗੱਲ, ਰੱਬ ਗਾਹਕ ਨੂੰ ਵਾਰਾ ਖਾਏਗੀ, ਸਾਨੂੰ ਵੀ ਖਾਏਗੀ, ਤੇ ਦੇ ਦਾਂਗੇ ਜੀ। ਠੀਕ ਹੈ ਕਿ ਰੱਬ ਤੋਂ ਤੇ ਗਾਹਕ ਤੋਂ ਤੇ ਮੰਗੀ ਦਾ, ਜਿੰਨਾ ਮੰਗਿਆ ਜਾਂਦਾ ਮੰਗ ਲਓ। ਹਾਂਜੀ ਹਾਂਜੀ, ਕੋਈ ਨੀ, ਮਾਨਤਾਨ ਕਰਾਂਗੇ ਪੂਰਾ। ਅੱਛਾ, ਮਾਨਤਾਨ ਪੂਰਾ ਖੁੱਲਾ ਹੋ ਜਾਊਗਾ, ਕਿਉਂਕਿ ਪਹਿਲੀ ਵਾਰ ਤੁਸੀਂ ਵੀਡੀਓ ਬਣਾਉਣ ਦੇ, ਸਾਨੂੰ ਵੀ ਹੈਗਾ ਵੀਡੀਓ ਤੇ ਮਾਲ ਵਿਕਿਆ। ਹਾਂਜੀ ਹਾਂਜੀ, ਕਿਉਂਕਿ ਅੱਜ ਕੱਲ੍ਹ ਦਿਹਾੜੀ ਵਾਲਾ ਹਿਸਾਬ ਹੈ ਵਪਾਰੀਆਂ ਦਾ, ਦਿਹਾੜੀ ਮਾਲ ਜੇ ਚਲੋ ਗਾਂ ਮਾਲ ਵਿਕਦਾ ਜਾਏ, ਹੋਰ ਆਉਂਦਾ ਜਾਂਦਾ ਜਾਏ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਵਿਦਿਆ। ਹੁਣ ਜਿਹੜੀ ਤੁਹਾਨੂੰ ਦੂਸਰੇ ਨੰਬਰ ਤੇ ਕਮਾਈ ਤੁਹਾਨੂੰ ਦਿਖਾਉਣੀ ਹੈ, ਹਵਾ ਨਹੀਂ ਰਹਿ, ਤੁਹਾਨੂੰ ਇੱਕ ਵਾਰੀ ਲੱਗੇ ਤੇ ਦਿਖਾ ਦਈਏ, ਤੇ ਥਣਾ ਦਾ ਗੈਪ ਵੀ ਜਿਹੜਾ ਇੱਕ ਵਾਰੀ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਈਏ। ਇਹਨੇ ਵੀਰ ਜੀ ਕਿੰਨਵਾਂ ਸੁਬਾ ਸੋਣਾ ਜੀ? ਇਹ ਵੀਰ ਜੀ ਦੂਜਾ ਸੁਬਾ ਜੀ। ਹਾਂਜੀ, ਕਿਉਂਕਿ ਆਪਾਂ ਦਾ ਦੂਜਾ ਕਹਿੰਦੇ ਆ ਕਿ ਥੋੜੀ ਜਿਹੀ ਜਿਹੜਾ ਲਿਸਾ ਆਪਾਂ ਨੇ ਸਾਂਭੀ ਨੀ ਗੀ। ਹਾਂਜੀ, ਅੱਜ ਕੱਲ ਮਾਲ ਹਰ ਕੋਈ ਖਰੀਦ ਲੈਂਦਾ ਆ, ਅੱਜ ਸਾਂਭ ਜੇ ਕੋਈ ਕਰਦਾ। ਹਾਂਜੀ, ਆ ਮੈਂ ਵੇਹਨਾ ਅਸੀਂ ਆਣ ਕੇ ਵਪਾਰੀ ਨਵਾਲਦੇ ਨੇ। ਹਾਂਜੀ, ਤੇ ਨਵਾਉਣ ਦਾ ਹੀ ਸਾਨੂੰ ਮੁੱਲ ਮਿਲਦਾ ਜੇ। ਹਾਂਜੀ, ਘਰਾਂ ਤੇ ਮੈਂ ਵੇਖਿਆ ਕਿ ਰਸਾਂ ਨੀ ਜੇ ਬਦਲਦੇ ਹੈਗੇ। ਠੀਕ ਹੈ, ਤੇ ਮੁੱਲ ਤੁਹਾਡੇ ਉਹ ਦੱਸਿਆ ਵੀ 1,00,000 ਮੰਗ ਲੈਂਦੇ ਆ। ਅੱਛਾ, ਤੇ ਇਸ ਕਰਕੇ ਇਹੋ ਮਈ ਨਸਲੀ ਆ। ਹਾਂਜੀ, ਸਾਂਭ ਹੋਏ ਤੇ ਦੁੱਧ ਮਤਲਬ 14-15 ਲੀਟਰ ਦੀ ਮਾਲਕ ਹੈਗੀ ਆ। 14-15 ਲੀਟਰ ਘੱਟੋ ਘੱਟ ਹਫ਼ਤਾ ਖੜੇਗੀ ਹੈ, ਹਫ਼ਤਾ ਲੈ ਜਾਊਗੀ ਤੇ ਸਵਾਨ ਨਹੀਂ ਤਾਂ ਹੁਣ ਤੋਂ ਹੀ ਆਪਾਂ ਦੇਖ ਸਕਦੇ। ਵੇਖੋ ਨਾ ਗਿਆ ਪਿਆ ਥਣਾ ਜਿੱਕੋ ਦੇ ਥਣਾ ਤੇ ਇਹਦਾ ਫਿਰ ਵੀਰ ਜੀ ਕੀ ਮੁੱਲ ਰੱਖਣਾ ਜੀ? ਮੁੱਲ ਜਿਹੜਾ ਹੈ ਟਾਈਮ ਜੇ ਉਹ ਤੇ 68,000 ਰੁਪਈਆ ਜੇ, ਬਾਕੀ ਤੁਹਾਨੂੰ ਪਤਾ ਸੁਣਿਆ ਫਿਰ ਵੱਧ ਵੀ ਸਕਦਾ ਹੈ। ਅੱਛਾ, ਤੇ ਪਰ ਮੌਕੇ ਤੇ ਹੁਣ ਘਟੂਗਾ, ਹੋਰ ਹੀ ਘਟ ਜਾਏਗਾ। ਦੱਸੋ ਕਿੰਦੇ ਖੁੱਲਾ ਹੀ ਘਟ ਜਾਊਗਾ? ਖੁੱਲਾ ਜਿੰਨਾ ਕਹੋਗੇ ਉਹਨਾਂ ਘਟਾ ਦਾਂਗੇ। ਅੱਛਾ, ਘਟਾ ਦੋਗੇ ਪੂਰਾ ਫੁੱਲ ਹੀ ਮੌਕੇ ਤੇ? ਲਿਆਓ ਫਿਰ ਤੋਰੀਏ ਇੱਕ ਵਾਰੀ ਇਹਨਾਂ ਵਿੱਚ। ਹਾਂਜੀ, ਤੋਰੋ, ਵੇਖੋ ਜੀ ਸਿੰਗ ਦੀ ਸਾਹ ਦੇ ਉੱਤੇ ਚੱਬੀ ਹੈ। ਬਾਕੀ ਮਾਨਤਾਨ ਵੀਰ ਜੀ ਉਹਨਾਂ ਨੇ ਸਾਨੂੰ ਪਹਿਲਾਂ ਹੀ ਕਿਹਾ ਸੀ ਕਿ ਜਿਹੜੇ ਆਪਾਂ ਖੁੱਲੇ ਕਰਾਂਗੇ। ਆ ਦੇਖ ਸਕਦੇ ਜੀ, ਠੀਕ ਹੈ ਵੀਰ ਜੀ ਲੈ ਜਾ। ਬਾਕੀ ਕੱਦ ਕਾਠ ਦੀ ਜਿਹੜੀ ਚੰਗੀ ਸੋਹਣੀ ਉੱਚੀ ਆ, ਇੱਕ ਵਾਰੀ ਵੀਰ ਜੀ ਰੋਕ ਦਿਓ ਥਾਣੇ ਤੇ, ਚੰਗੀ ਤਰ੍ਹਾਂ ਆਪਾਂ ਲੱਗੇ ਤਾਂ ਦਿਖਾ ਦਈਏ। ਆ ਦੇਖ ਸਾਡੇ ਥਾਣਾ ਦਾ ਗੈਪ ਤੇ ਸਾਈਜ਼ ਵੀ ਠੀਕ ਹੈ ਵੀਰ ਜੀ, ਲੈ ਜਾ ਬੰਨ ਦਿਓ ਜੀ। ਖੁੱਲਾ ਕਰਾਂਗੇ। ਹੁਣ ਤੁਹਾਨੂੰ ਤੀਸਰੇ ਨੰਬਰ ਤੇ ਇੱਕ ਝੋਟੀ ਹੋਰ ਦਿਖਾਉਣੀ ਹੈ, ਇਹ ਵੀ ਕਾਫੀ ਖੂਬਸੂਰਤ ਆ। ਇਹਦਾ ਵੀ ਚਿਹਰਾ ਇੱਕ ਵਾਰ ਇਧਰ ਨੂੰ ਦਿਖਾਈਏ। ਪੂਰਾ ਰੇਟ ਸਾਨੂੰ ਮਿਲਣਾ ਨੀਗਾ, ਘਾਟਾ ਵਧਾ ਸਾਨੂੰ ਪੈਣਾ ਵਪਾਰੀਆਂ ਨੂੰ। ਅੱਛਾ, ਇਸ ਕਰਕੇ ਪਹਿਲਾਂ 60-65,000 ਰੁਪਇਆ ਮੁੱਲ ਕਰਦੇ ਸਨ, 40,000 ਰੁਪਏ ਦੀ ਦੇ ਦਾਂਗੇ। 40,000 ਦੀ ਦੇ ਦੋਗੇ? ਠੀਕ, ਕਿਹੜੇ ਥਾਂ ਦੇ ਤੇ? ਇੱਕੋ ਜੇ ਆ ਨਾਲੂ ਤੇ ਬੱਚਾ ਦੇ ਫੋਟੋ ਹੋ ਗਈ, 6-5 ਲੀਟਰ ਬਵਾ ਆ ਦਾ ਬੱਚਾ ਇਹ ਥਾਲੇ ਤੇ ਮੈਂ ਤੁਹਾਨੂੰ ਬਾਅਦ ਥੋੜੀ ਡਰਦੀ ਆ ਝੋਟੀ ਸਾਡੇ ਕੋਲੋਂ ਵੀ, ਰੱਸੀ ਦਾ ਵੀ ਥੋੜਾ ਜਿਹਾ ਕਰਦੀ ਆ ਜਿਆ ਲੱਥਾਂ ਪਈਆਂ ਨਾ ਪਹਿਲਾਂ। ਹਾਂ ਦੇ ਸਾਡੇ ਹਵਾਨਾ ਇਹਦਾ ਇੱਕ ਵਾਰੀ ਤੁਹਾਨੂੰ ਚੰਗੀ ਤਰ੍ਹਾਂ ਲੱਗ ਕੇ ਤੇ ਦਿਖਾ ਦਈਏ। ਪਿਛਲੇ ਥਣ ਜਿਹੜੇ ਬਿਲਕੁਲ ਸਾਰੇ ਓਕੇ ਆ, ਤੇ ਬੈਣੀ ਵਾਲੇ ਪਾਸੇ ਦਾ ਛੋਟਾ ਥਣ ਇੱਕ ਜਿਹੜਾ ਉੱਡ ਗਿਆ। ਆ ਦੇ ਸਾਡੇ ਇਹ ਜਿਹੜਾ ਵੀਰ ਜੀ ਹੁਣੇ ਕਹਿੰਦੇ ਕਿ ਜਿਹੜਾ ਇਹਦੇ ਚ ਫਾਲਟ ਪੈ ਗਿਆ ਵਾ, ਬਾਕੀ 3 ਥਣ ਜਿਹੜੇ ਬਿਲਕੁਲ ਓਕੇ ਆ। ਇਹ ਮਹਿਰੂ ਦਾ ਬੱਚਾ, ਇਹਨੇ ਦੇ ਫੇਰ ਕੋਈ ਟੋਕਰ ਦੁੱਧ ਪੀ ਕੇ ਵੇਚਣਾ। ਹਾਂਜੀ ਹਾਂਜੀ, ਚਿਹਰਾ ਵੀ ਇਹਦਾ ਕਾਫੀ ਸੋਹਣਾ ਹੈ ਬਾਕੀ। ਹਾਂਜੀ ਠੀਕ ਹੈ ਜੀ, ਲੈ ਜਾ ਨਾੜੂ ਤੇ ਬੱਚਾ ਦਾ ਵਿਖਾਉਣਾ, ਮੋਹਰਾ ਝੋਟੀ ਆ। ਮਾਨਤਾਨ ਜਿਹੜਾ ਇਹਦੇ ਚ ਵੀ ਹੋ ਜਾਊਗਾ ਪੂਰਾ? ਆ ਵੇਖੋ ਇਹਦਾ ਨਾੜੂ ਤੇ ਬੱਚਾ ਜੀ, ਬੱਚਾ ਕੋਈ ਨਹੀਂ ਵੀਰ ਜੀ, ਦਿਖਾ ਦਿੰਦੇ ਆਪਾਂ ਪਹਿਲਾਂ ਝੋਟੀ ਵਿਖਾ ਦਈਏ ਚੰਗੀ ਤਰ੍ਹਾਂ। ਹਾਂ ਜੀ, ਸਾਡੇ ਹਵਾਨਾ ਜਿਹੜਾ ਕਾਫੀ ਚੰਗਾ, ਇਹਦੇ ਕੋਲ ਥਣ ਵੀ ਚੰਗੇ ਆ, ਸੂਆ ਜਿਹੜਾ ਇਹਦਾ ਪਹਿਲਾ ਹੀ ਆ। ਤੇ ਵੀਰ ਜੀ ਸੂਈ ਨੂੰ ਕਿੰਨਾ ਚਿਰ ਹੋਇਆ ਇਹਨੂੰ? ਸੂਈ ਨੂੰ 3 ਦਿਨ ਦੇ ਵਿੱਚ ਨਾੜੂ ਦੇ ਤੀਸਰਾ ਦਿਨ ਆ। ਤੇ ਕਿੰਨਾ ਕੁ ਦੁੱਧ ਉਤਰਾ ਚਵਾਈ ਜਾਊਗੀ? ਦੁੱਧ ਐ ਟਾਈਮ ਤੇ ਜਿਹੜਾ 4-5 ਲੀਟਰ ਜੇ। ਅੱਛਾ, ਦੁੱਧ ਬਹੁਤਾ ਨਹੀਂ ਤੇ 8 ਲੀਟਰ ਤੇ ਕਰੀ ਜਾਏਗੀ, 8-9 ਲੀਟਰ। ਅੱਛਾ, 8-9 ਲੀਟਰ ਕਰੀ ਜਾਊਗੀ ਤੇ ਬੱਚਾ ਇਹਦਾ ਵਿਖਾਈ ਦਈਏ ਫਿਰ ਇੱਕ ਬੱਚਾ ਨਾੜੂ ਤੇ। ਆ ਦੇਖੋ ਨਾੜੂ ਦੇ ਸਕਦੇ, ਨਾੜੂ ਤੇ ਬੱਚਾ, ਨਾੜੂ ਜਿਹੜਾ ਬਿਲਕੁਲ ਨਾਲ ਹੀ ਆ ਮਗਰ ਕੱਟੀ ਆ। ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਜੀ? ਫਿਰ ਬਸ ਜੀ, ਬਹੁਤ ਤੁਹਾਨੂੰ, ਬਾਕੀ ਇੱਕ ਮਾਲੀ ਆ, ਮਾਲੀ ਵੀ ਆਪਾਂ ਦਿਖਾ ਦਈਏ ਹਨਾ। ਆ ਦੇਖ ਸਕਦੇ ਜੀ, ਆ ਇੱਕ
ਝੋਟਾ ਤੁਹਾਨੂੰ ਦਿਖਾਉਣਾ ਹੈ ਕੱਦ ਕਾਠ ਦਾ ਜਿਹੜਾ ਚੰਗਾ ਰੇੜੇ ਬਜਾ ਖਿੱਚੇਗਾ ਮੱਝਾਂ ਦੀ ਰੇੜੇ ਜਿਹੜਾ ਵੀਰ ਜੀ ਨੇ ਕਹਿੰਦੇ ਕਿ ਲੱਗਾ ਜਿੰਨਾ ਮਰਜ਼ੀ ਬਜੇ ਉੱਤੇ ਲੱਗੇ ਚਿਹਰਾ ਵੀ ਇਹਦਾ ਕਰੀ ਲੱਗੇ ਤਾਂ ਦੇਖ ਸਕਦੇ ਜੀ ਠੀਕ ਹੈ ਚੰਗਾ ਲੱਗਾ ਜੀ ਹੁਣ ਜੀ ਵੀਰ ਜੀ ਠੰਡਾ ਧੀਰਾ ਹੀ ਆ ਕੋਈ ਕਾਲਾ ਤੇ ਨਹੀਂ ਪੈਂਦਾ ਜਾ ਕੇ ਮਰਦਾ ਮੁਰਦਾ ਹਾਂ ਜੀ ਕੋਈ ਚੱਕਰ ਨਹੀਂ ਆ ਵੇਖੋ ਠੰਡਾ ਧੀਰਾ ਫਿਰ ਹਾਂ ਜੀ ਹਾਂ ਜੀ ਆ ਰੇੜਾ ਜਨਾਬ ਮਰਜ਼ੀ ਭਾਰ ਲੱਗੇ ਤੇ ਕਰਵਾ ਜੀ ਅੱਛਾ ਜੀ ਰੇੜਾ ਚੁੱਕਣ ਲੱਗਿਆ ਤੇ ਨਹੀਂ ਕੋਈ ਖਰਾਬੀ ਕਰਦਾ ਠੰਡਾ ਧੀਰਾ ਜਿੱਥੇ ਮਰਜ਼ੀ ਇਹਨੂੰ ਵੇਖੋ ਠੀਕ ਹੈ ਬੰਦ ਹੈ ਜੀ ਇੱਕ ਵਾਰੀ ਇਹਨੂੰ ਸਿੰਗ ਵੇਖੋ ਫਿਰ ਉੱਧਰ ਦਾ ਝੋਟਾ ਜੀ ਉੱਧਰ ਦਾ ਨਹੀਂ ਜੀ ਵੇਖੋ ਹਾਂ ਜੀ ਹਾਂ ਜੀ ਬੰਦ ਹੈ ਫਿਰ ਇਹਦਾ ਕੀ ਫਿਰ ਵੀਰ ਜੀ ਮੁੱਲ ਰੱਖਣਾ ਜੀ ਮੁੱਲ ਤੇ ਕਰਾਉਣ ਨੂੰ ਭਾਵੇਂ 50 ਕਰਾ ਲਓ 55 ਕਰਾ ਲਓ ਤੇ 45000 ਦਾ ਦੇ ਦਾਂ 45000 ਦੇ ਦੇ ਦੋਗੇ ਠੀਕ ਹੈ ਵੀਰ ਜੀ ਬੰਦ ਹੈ ਇੱਕ ਵਾਰੀ ਇਹਨੂੰ 45000 ਦਾ ਵੀਰ ਜੀ ਨੇ ਕਹਿੰਦੇ ਕਿ ਆਪਾਂ ਦਵਾਂਗੇ ਬਾਕੀ ਮਾਨ ਤਾਂ ਕਰ ਮਾਨ ਤਾਂ ਤੇ ਚਲੋ ਹੋਣਾ ਹੀ ਹੋਣਾ ਵਾ ਜਿਹੜਾ ਹਾਂਜੀ ਵੀਰ ਜੀ ਹੋਰ ਕੁਝ ਕਹਿਣਾ ਜੀ ਫਿਰ ਹੋਰ ਕੁਝ ਜੀ ਵੀਰ ਜੀ ਸਾਰੇ ਜਣਾ YouTube ਤੇ ਵੀਡੀਓ ਦੇਖ ਰਹੇ ਨੇ ਹਾਂਜੀ ਸਾਰਿਆਂ ਨੂੰ ਇਹ ਬੇਨਤੀ ਕਰਦੇ ਆ ਆਪਾਂ ਕਿ ਸਾਡੇ ਕੋਲ ਆਓ ਆਣ ਕੇ ਦੋ ਟਾਈਮ ਚਵਾਈ ਕਰੋ ਆਪਣੀ ਤਸੱਲੀ ਕਰੋ ਤਸੱਲੀ ਕਰਕੇ ਫੇਰ ਮਾਲ ਕਰੋ ਠੀਕ ਹੈ ਕੋਈ ਝੂਠ ਨਹੀਂ ਗਾਰੰਟੀ ਆ ਡੰਗਰਾਂ ਦੀ ਪਰ ਫਿਰ ਵੀ ਇੱਕ ਵਾਰੀ ਆਪਣੀ ਤਸੱਲੀ ਕਰੋ ਕਰਕੇ ਫੇਰ ਇਥੋਂ ਮਾਲ ਖਰੀਦੋ ਜੀ ਠੀਕ ਹੈ ਜੀ ਠੀਕ ਹੈ ਵੀਰ ਜੀ ਬਹੁਤ ਬਹੁਤ ਧੰਨਵਾਦ ਜੀ ਆ ਜਿਹੜੇ ਬੱਚੇ ਆ ਤੇ ਪਸ਼ੂ ਜਿਹੜੇ ਵੀਰ ਜੀ ਹੁਣਾਂ ਨੇ ਅੱਜ ਚਾਰ ਵਕਾਊ ਕੀਤੇ ਆ ਤੇ ਬਾਕੀ ਕੋਈ ਵੀਰ ਇੱਥੇ ਆ ਗਏ ਆਪਣੀ ਤਸੱਲੀ ਕਰਕੇ ਚਵਾਈ ਕਰਕੇ ਪਾਸ ਕਰਕੇ ਤੇ ਫੇਰ ਆਪਣਾ ਪਸ਼ੂ ਖਰੀਦੇ ਜੀ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।